ਹਲਕਾ ਲੰਬੀ ਦੇ ਅਕਾਲੀ ਦਲ ਦੇ ਸੀਨੀਅਰ ਆਗੂ ਅਤੇ ਸਾਬਕਾ ਜ਼ਿਲ੍ਹਾ ਪ੍ਰਧਾਨ ਜਥੇਦਾਰ ਦਿਆਲ ਸਿੰਘ ਕੋਲੀਆਂਵਾਲੀ ਤੇ ਜ਼ਿਆਦਾ ਜਾਇਦਾਦ ਬਣਾਉਣ ਦੇ ਕੀਤੇ ਗਏ ਪਰਚਿਆਂ ਦੇ ਖਿਲਾਫ਼ ਸਾਬਕਾ ਮੁੱਖ ਮੰਤਰੀ ਪ੍ਰਕਾਸ਼ ਸਿੰਘ ਬਾਦਲ ਦੀ ਅਗਵਾਈ ਵਿਚ ਜ਼ਿਲ੍ਹੇ ਭਰ ਦੇ ਅਕਾਲੀ ਵਰਕਰ ਜਥੇਦਾਰ ਦੇ ਗ੍ਰਹਿ ਘਰ ਕੋਲੀਆਂਵਾਲੀ ਵਿਖੇ ਪਹੁੰਚੇ, ਜਿੱਥੇ ਪ੍ਰਕਾਸ਼ ਸਿੰਘ ਬਾਦਲ ਨੇ ਜਥੇਦਾਰ ਦੇ ਪਰਿਵਾਰ ਸਮੇਤ ਵਰਕਰਾਂ ਨੂੰ ਭਰੋਸਾ ਦਿਵਾਇਆ ਕਿ ਝੂਠੇ ਪਰਚਿਆਂ ਤੋਂ ਡਰਨ ਵਾਲੀ ਨਹੀਂ ਹੈ। ਗੱਲ ਇਹ ਹੈ, ਅਕਾਲੀ ਦਲ ਇਹ ਵੀ ਇੱਕ ਸਮਝੋ, ਅਸਲ 'ਚ ਆਪਣੇ ਸਾਰੇ ਜਰਨਲਿਸਟ ਵੀ ਮਾਫ ਕਰਨਾ ਨਵੇਂ ਯੂਨੀਵਰਸਿਟੀ, ਅਕਾਲੀ ਦਲ ਐਂ ਨਹੀਂ ਹੁੰਦਾ ਵੀ ਅਕਾਲੀ ਦਲ ਕੋਈ ਬਣਾ ਲਏ। ਅਕਾਲੀ ਦਲ ਉਹ ਹੈ ਜਿਹਦੇ ਕੋਲ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਹੈ, ਇਹ ਸ਼ੁਰੂ ਤੋਂ ਰਿਹਾ ਹੈ। ਔਰ ਕਾਂਗਰਸ ਸਰਕਾਰ ਨੇ ਹਮੇਸ਼ਾ ਹੀ, ਮੇਰਾ 70-80 ਸਾਲ ਦਾ ਤਜਰਬਾ ਹੈ, ਕਿ ਅਕਾਲੀ ਦਲ ਨੂੰ ਕਮਜ਼ੋਰ ਕਰਨ ਲਈ ਸਾਹਮਣੇ ਅਕਾਲੀ ਦਲ ਖੜ੍ਹਾ ਕਰਨ ਦੀ ਕੋਸ਼ਿਸ਼ ਕਰਦੇ ਸਰਕਾਰਾਂ। ਮੈਂ ਕਿਸੇ ਨੂੰ ਨਹੀਂ ਆਉਂਦਾ ਵੀ ਸਰ, ਮੈਂ ਤਾਂ ਵੈਸੇ ਦੱਸਦਾ, ਲੇਕਿਨ ਜਿਵੇਂ ਸਾਡੇ ਹੁਣ ਅਕਾਲੀ ਦਲ ਤਾਂ ਜਿਹੜੀ ਉਹੀ ਹੁੰਦੀ ਹੈ ਨਾ, ਹੁਣ ਸ਼੍ਰੋਮਣੀ ਕਮੇਟੀ ਦਾ ਫਤਵਾ ਵੀ ਸਾਨੂੰ ਦਿੱਤਾ ਹੈ, ਦਿੱਲੀ ਗੁਰਦੁਆਰਾ ਪ੍ਰਬੰਧਕ ਕਮੇਟੀ ਦਾ ਫਤਵਾ ਵੀ ਸਾਨੂੰ ਦਿੱਤਾ ਹੈ, ਫਿਰ ਪਟਨਾ ਸਾਹਿਬ ਤਖ਼ਤ ਹੈ ਉੱਥੇ ਵੀ ਆਪਣਾ ਪ੍ਰਧਾਨ ਹੈ। ਮਤਲਬ ਅਕਾਲੀ ਦਲ ਇੱਕ ਨੁਮਾਇੰਦਾ ਜਮਾਤ ਹੈ, ਇਹ ਕਦੇ ਨਹੀਂ ਹੋਇਆ, ਹਮੇਸ਼ਾ ਕੋਸ਼ਿਸ਼ਾਂ ਹੁੰਦੀਆਂ ਰਹੀਆਂ, ਇਲੈਕਸ਼ਨ ਵੀ ਲੜਦੇ ਰਹੇ ਹੈ, ਪਰ ਅਕਾਲੀ ਦਲ ਇੱਕੋ ਹੀ ਰਹਿੰਦਾ, ਦੂਜਾ ਕਦੇ ਅਕਾਲੀ ਦਲ। ਸਾਹਿਬ ਅੱਗੇ ਤੁਸੀਂ ਹਮੇਸ਼ਾ ਕਹਿੰਦੇ ਰਹੇ ਹੋ ਕਿ ਸ਼੍ਰੋਮਣੀ ਕਮੇਟੀ ਦੇ ਵਿੱਚ ਤੁਸੀਂ ਕਦੇ ਦਖਲ ਅੰਦਾਜ਼ੀ ਨਹੀਂ ਕਰਦੇ, ਤੁਸੀਂ ਸ਼ਾਇਦ ਪਹਿਲੀ ਵਾਰੀ ਕਹਿ ਰਹੇ ਹੋ ਕਿ ਅਕਾਲੀ ਦਲ ਉਹੀ ਹੈ ਜਿਹਦੇ ਕੋਲ ਸ਼੍ਰੋਮਣੀ ਕਮੇਟੀ ਹੈਗੀ ਹੈ। ਭਾਈ ਇੱਕ ਗੱਲ ਸਮਝੋ ਤੁਸੀਂ, ਕਾਕਾ ਇੰਨਾ ਸਿਆਣਾ ਤੂੰ ਹੈ, ਜਿਹੜੀ ਅਕਾਲੀ ਦਲ ਦੇ ਹੀ ਬੰਦੇ ਖੜੇ ਕੀਤੇ ਸ਼੍ਰੋਮਣੀ ਕਮੇਟੀ ਦੇ, ਮਤਲਬ ਪਾਰਟੀ ਟਿਕਟ 'ਤੇ ਲੜਦੇ ਹੈ, ਉਦੋਂ ਬਾਅਦ ਹੁੰਦਾ ਹੈ ਕਿ ਉਹ ਆਪਣਾ ਇੰਡੀਪੈਂਡੈਂਟ ਕੰਮ ਕਰਦੇ, ਕੋਈ ਵੀ ਚੁਣੇ ਜਾਣ, ਇਹ ਮਤਲਬ ਆਪਣਾ ਕਲੀਅਰ ਕਰੋ ਦਿਮਾਗ। ਇਹ ਹੁਣ ਜਿਵੇਂ ਤੁਸੀਂ ਆਖਦੇ ਹੋ ਵੀ ਸਰਕਾਰਾਂ ਬਣ ਜਾਂਦੀਆਂ ਸੂਬੇ ਦੀਆਂ, ਟਿਕਟਾਂ ਤਾਂ ਉਹੀ ਹੁੰਦੀਆਂ ਨੇ, ਕਾਂਗਰਸ ਦੀ ਹੋਵੇ, ਬੀਜੇਪੀ ਦੀ ਹੋਵੇ, ਕਿਸੇ ਹੋਰ ਦੀ ਹੋਵੇ, ਅਤੇ ਉਹ ਪਾਰਟੀ ਦੇ ਹੀ ਹੋਏ ਨਾ, ਲੇਕਿਨ ਉਦੋਂ ਬਾਅਦ ਉਹ ਸਰਕਾਰਾਂ ਕੰਮ ਕਰਦੀਆਂ, ਕੋਈ ਬਹੁਤਾ ਦਖਲ ਨਹੀਂ। ਅੱਜ ਦਾ ਤੁਸੀਂ ਇਸ ਤੇ ਸਹਿਮਤੀ ਦੇ ਦਿੱਤੀ ਹੈ ਵੀ ਮਤਲਬ ਇਹ ਅਕਾਲੀ ਦਲ ਤੇ ਸ਼੍ਰੋਮਣੀ ਕਮੇਟੀ ਇੱਕੋ ਹੀ ਗੱਲ ਹੈ ਜੀ? ਇਹ ਗੱਲ ਕਾਕਾ ਉਲਟਾ ਨਾ ਲਓ, ਨਹੀਂ ਤੁਹਾਨੂੰ ਨਹੀਂ ਪਤਾ ਵੀ ਸ਼੍ਰੋਮਣੀ ਕਮੇਟੀ, ਮੈਂ ਤੁਹਾਤੋਂ ਪੁੱਛਦਾ ਕਿਵੇਂ ਬਣਦੀ ਹੈ, ਸ਼੍ਰੋਮਣੀ ਕਮੇਟੀ ਦੇ ਇਲੈਕਸ਼ਨ ਹੁੰਦੇ ਹੈ, ਅਕਾਲੀ ਅਸੀਂ ਜਿੰਨਾ ਸਰਕਾਰ ਬਣੀਆਂ ਤੁਸੀਂ ਦੇਖ ਲਓ ਜਾਂ ਹੋਰ ਜਿੰਨੇ ਸਾਰੇ ਜਿੰਨੀ ਲਾਈਕ ਕੋਈ ਵੇਖੋ ਸੜਕਾਂ ਵੇਖ ਲਓ, ਐਰ ਸੜਕਾਂ ਮੇਰਾ ਖਿਆਲ ਇਹੋ ਜਿਹੀਆਂ ਹਿੰਦੁਸਤਾਨ 'ਚ ਨਹੀਂ ਜਿਹੜੀਆਂ ਸੜਕਾਂ, ਤੁਸੀਂ ਚੰਡੀਗੜ੍ਹ ਜਾਂਦੇ ਰਹੋ, ਅੰਮ੍ਰਿਤਸਰ ਜਾਂਦੇ ਰਹੋ, ਹਾਈਵੇ ਸਾਰੀਆਂ 4-ਲੇਨ ਸੜਕਾਂ ਹੈ, ਹੋਰ ਇੱਥੇ ਜਿਹੜਾ ਗਲੀਆਂ ਗੁਲੀਆਂ, ਮਤਲਬ ਜੋ ਵਿਲੇਜ ਡਿਵੈਲਪਮੈਂਟ ਕੀਤੀ ਹੈ ਉਹ ਆਪਾਂ ਹੀ ਕੀਤੀ, ਉਦੋਂ ਮਗਰੋਂ ਤਾਂ ਪੈਸਾ ਨਹੀਂ ਦਿੱਤਾ, ਔਰ ਸਮਾਂ ਜਿਹੜੇ ਪੈਸੇ ਸਾਡੇ ਦਿੱਤੇ ਕੋਈ ਬਚੇ ਸਨ ਉਹ ਵੀ ਇਹਨਾਂ ਨੇ ਵਾਪਸ ਮੰਗਾ ਲਏ। ਹਰਿਮੰਦਰ ਸਾਹਿਬ ਗਏ ਹੋ, ਵਿਰੋਧੀਆਂ ਵੱਲੋਂ ਉੱਥੇ ਤਰ੍ਹਾਂ ਤਰ੍ਹਾਂ ਦੇ ਤਾਂਜੇ ਕਸੇ ਗਏ ਹੈ, ਤੁਹਾਡੇ ਮਾਫ਼ੀ ਮੰਗੇ, ਗੱਲ ਹੈ ਉਹਨਾਂ ਦਾ ਕੰਮ ਹੈ, ਅਸੀਂ ਕੋਈ ਕਿਸੇ ਪੋਲੀਟੀਕਲ ਗੱਲ ਵਾਸਤੇ ਨਹੀਂ ਗਏ, ਔਰ ਮੈਂ ਆਖਦਾ ਵੀ ਅਸੀਂ ਰੋਜ਼ ਹੀ ਪਾਠ ਕਰਦੇ ਹਾਂ, ਜਦੋਂ ਉਦੋਂ ਮਗਰ ਅਰਦਾਸ ਕਰਕੇ ਭੁੱਲਾਂ ਬਖਸ਼ਾਉਂਦੇ, ਪਾਠ ਰੋਜ਼ ਜੋ ਫਰਕ ਕਰੋ ਮੈਂ ਕਰਦਾ, ਮੈਂ ਕੋਈ ਨਹੀਂ ਮੈਂ ਤੁਹਾਨੂੰ ਦੱਸਣਾ ਚਾਹੁੰਦਾ, ਅਤੇ ਮਗਰੋਂ ਸਭ ਤੋਂ ਮਗਰੋਂ ਆਪਾਂ ਕੋਈ ਵੀ ਕਰਦਾ ਤੁਹਾਡੇ 'ਚੋਂ ਕਰਦਾ, ਉਹ ਆਖਦਾ ਵੀ ਸੱਚੇ ਪਾਤਸ਼ਾਹ ਭੁੱਲਾਂ ਬਖਸ਼ੋ, ਅੱਗੇ ਤੋਂ ਠੀਕ ਰਸਤੇ 'ਤੇ ਚੱਲੀ ਤਾਂ ਸਾਰੀ ਪਾਰਟੀ ਦਾ ਇਕੱਠੇ ਹੋ ਕੇ ਜਾਣ ਦਾ ਕੀ ਮਤਲਬ ਹੈ? ਸਾਰੀ ਸਮੁੱਚੀ ਪਾਰਟੀ ਵੀ ਇੱਕ ਕਿਸਮ ਦਾ ਚੰਗਾ ਹੈ ਤਾਂ ਕੋਈ ਮਾੜੀ ਤਾਂ ਨਹੀਂ, ਜੇ ਸਾਰਾ ਪਰਿਵਾਰ, ਪਾਰਟੀ ਇੱਕ ਪਰਿਵਾਰ ਹੁੰਦਾ, ਅਤੇ ਜੇ ਆਪਾਂ ਸਾਰੇ ਪਰਿਵਾਰ, ਤੁਹਾਡਾ ਪਰਿਵਾਰ, ਮੇਰਾ ਪਰਿਵਾਰ, ਇਹ ਪਰਿਵਾਰ ਜਾ ਕੇ
ਸ਼੍ਰੀ ਅੰਮ੍ਰਿਤਸਰ ਸਾਹਿਬ ਮੱਥਾ ਟੇਕਦਾ ਕਿ ਸੱਚੇ ਪਾਤਸ਼ਾਹ ਭੁੱਲਾ ਮੁੱਖ ਸਾਹਿਬ ਪਰ ਜਾਂਦੇ ਹੀ ਪਰਿਵਾਰ ਵੀ ਜਾਂਦੇ ਆ, ਪਾਰਟੀ ਵੀ ਪਰਿਵਾਰ। ਜਦੋਂ ਸਰਕਾਰ ਸੀ ਉਸ ਟਾਈਮ ਕਦੀ ਨਹੀਂ ਹੋਇਆ ਕਿ ਸਮੁੱਚੀ ਪਾਰਟੀ ਸ਼ੁਕਰਾਨਾ ਕਰਨ ਗਈ ਹੋਵੇ। ਉਹ ਕੋਈ ਚੰਗੀ ਗੱਲ ਜਿਹੜੀ ਹੋਵੇ ਉਹ ਮਾੜੀ ਹੈ, ਸਾਰੇ ਸਾਰੇ ਜਾਂਦੇ, ਮੈਂ ਵੀ ਗਿਆ, ਸੁਖਬੀਰ ਹੋਰੀ ਹਰ ਮਹੀਨੇ ਜਾਂਦੇ ਉੱਥੇ ਪਾਠ ਰਖਾਉਂਦੇ। ਤੁਸੀਂ ਕਿਹਾ ਕਿ ਜਥੇਦਾਰ ਦਿਆਲ ਸਿੰਘ ਕੋਲਿਆਂ ਲਈ ਲਾਅ ਅਬਾਈਡਿੰਗ ਸਿਟੀਜ਼ਨ ਹੈਗੇ, ਹਾਂਜੀ, ਉਹਨਾਂ ਨੂੰ ਅਦਾਲਤਾਂ ਵੀ ਕਹਿ ਰਹੀਆਂ, ਪੁਲਿਸ ਵੀ ਕਹਿ ਰਹੀ ਹੈ ਪੇਸ਼ ਹੋਣਾ, ਪੇਸ਼ ਹੋ ਜਾਣਗੇ, ਪੇਸ਼ ਹੋ ਜਾਣਗੇ। ਇਹ ਮੇਰੇ ਨਾਲ ਤਾਂ ਨਹੀਂ ਗੱਲ ਹੋਈ, ਪਰ ਪੇਸ਼ ਹੋ ਜਾਣਗੇ ਉਹਦਾ ਕੀ ਹੈ ਜੀ, ਮਤਲਬ ਕੋਈ ਲਾਅ ਅਬਾਈਡਿੰਗ ਹੈ, ਸਾਨੂੰ ਜੁਡੀਸ਼ਰੀ 'ਤੇ ਵੀ ਪੂਰਾ ਇਤਬਾਰ ਹੈ, ਔਰ ਸਾਡਾ ਇਹ ਹੈ ਕਿ ਠੀਕ ਹੈ ਸਰਕਾਰ ਖਿਲਾਫ ਹੈ, ਸਰਕਾਰ ਤਾਂ ਖਿਲਾਫ ਰਹਿੰਦੀ ਹੈ, ਮੇਰੇ ਜਿੰਨੀ ਜ਼ਿੰਦਗੀ 'ਚ ਖਿਲਾਫ ਮੇਰਾ ਖਿਲਾਫ ਹਿੰਦੁਸਤਾਨ 'ਚ ਕੋਈ ਬੰਦਾ ਨਹੀਂ ਜਿਹਦੇ ਖਿਲਾਫ ਸਰਕਾਰ ਨਾ ਰਹੀ ਹੋਵੇ, ਔਰ ਹਰ ਤਰ੍ਹਾਂ ਦੇ ਸਾਡੇ ਮੇਰੇ 'ਤੇ ਮੇਰੀ ਵਾਈਫ 'ਤੇ ਵੀ ਪਰਚਾ ਕੀਤਾ ਇਹਨਾਂ ਨੇ, ਕਿ ਉਹਦਾ ਕੀ ਰਿਜ਼ਲਟ ਨਿਕਲਿਆ, ਸਾਨੂੰ ਸਰਕਾਰ ਮਿਲ ਗਈ। ਅਕਾਲੀ ਦਲ ਦਾ ਕੀ ਸਟੈਂਡ ਹੈਗਾ ਜੀ ਜਥੇਦਾਰ ਦਿਆਲ ਸਿੰਘ ਕੋਲਿਆਂ ਦੇ ਨਾਲ? ਅਸੀਂ ਉਹਨਾਂ ਦੇ ਨਾਲ ਖੜੇ ਹਾਂ ਜੀ, ਮਤਲਬ ਕੋਈ ਸਟੈਂਡ ਕੀ ਹੈ, ਮੈਂ ਤਾਂ ਵੀ ਇਹ ਇੱਕ ਵੰਡੇਟਾ, ਸਾਰੇ ਥਾਂ ਵੰਡੇਟਾ ਚੱਲੀ ਜਾਂਦਾ, ਪਿਛਲੀ ਵਾਰ ਵੀ ਵੰਡੇਟਾ ਸੀ, ਹੁਣ ਵੀ ਵੰਡੇਟਾ। ਜਿਹੜੇ ਅਕਾਲੀ ਦੇ ਤੁਹਾਡੇ ਕੋਲੋਂ ਦੱਸ ਕੇ ਗਏ ਹੈ ਜੀ, ਪੰਚਾਇਤੀ ਇਲੈਕਸ਼ਨ ਲੈ ਕੇ ਜਿਹੜੀ ਅੱਜ ਅਕਾਲੀ ਵਰਕਰਾਂ ਨੂੰ ਮੀਟਿੰਗ ਕੀਤੀ ਜਾਏ, ਕਿਸ ਤਰ੍ਹਾਂ ਦੀ ਤਿਆਰੀ ਕੀਤੀ ਜਾ ਰਹੀ ਹੈ? ਵੇਖੋ, ਜਿੱਥੋਂ ਤੱਕ ਤਾਂ ਪੰਚਾਇਤੀ ਇਲੈਕਸ਼ਨ ਹੈ, ਅੱਜ ਦਾ ਮੇਨ ਜਿਹੜਾ ਇਸ਼ੂ ਹੈ ਨਾ, ਜੋ ਅਸੀਂ ਇੱਥੇ ਆਏ ਹਾਂ, ਇਹ ਜਥੇਦਾਰ ਦਿਆਲ ਸਿੰਘ ਕੋਲੇ ਵਾਲੀ ਨਾਲ ਜੋ ਪਿਆਰ ਹੈ, ਸਤਿਕਾਰ ਹੈ, ਉਸ ਵਾਸਤੇ ਇੱਥੇ, ਔਰ ਉਹਨਾਂ 'ਤੇ ਸਰਕਾਰ ਨੇ ਇੱਕ ਝੂਠਾ ਮੁਕੱਦਮਾ ਬਣਾਇਆ ਹੈ। ਇਸ ਤਰ੍ਹਾਂ ਦੇ ਜਦੋਂ ਵੀ ਇਹ ਸਰਕਾਰ ਆਉਂਦੀ ਹੈ, ਉਦੋਂ ਅਕਾਲੀ ਵਰਕਰਾਂ ਦੇ, ਅਕਾਲੀ ਮਿਨਿਸਟਰਾਂ 'ਤੇ ਵੀ ਇਹਨਾਂ ਨੇ ਪਹਿਲੀਆਂ ਸਰਕਾਰਾਂ ਵੇਲੇ ਕੋਈ ਮਿਨਿਸਟਰ ਨਹੀਂ ਛੱਡਿਆ, ਤੋਤਾ ਸਿੰਘ ਵਰਗੇ, ਲੰਗਾਹ ਸਾਹਿਬ ਵਰਗੇ, ਮੇਰੇ 'ਤੇ ਤਾਂ ਐਡਾ ਬਣਾਇਆ ਝੂਠਾ ਕਿ ਜਿਵੇਂ ਹੁਣ ਕੋਈ ਆਖਿਆ ਵੀ ਹੁਣ ਰਾਤ ਹੈ, ਅਤੇ ਇੰਨੇ ਇੰਨੇ ਅਖੀਰ ਉਹ ਸਾਰੇ ਜਿਹੜੇ ਹੈ ਉਹ ਕੋਰਟ ਆ ਰਹੇ, ਤਾਂ ਉਹਦੇ 'ਤੇ ਕੋਈ ਐਕਸ਼ਨ ਨਹੀਂ, ਸਾਰਿਆਂ ਨੇ ਸਾਨੂੰ ਬਾਇਜ਼ਤ ਵਾਰੀ ਕੀਤਾ, ਔਰ ਮੈਂ ਸਮਝਦਾ ਕਿ ਇਹ ਹੈ। ਬਾਕੀ ਮੈਂ ਇਹ ਵੀ ਕਹਿਣਾ ਚਾਹੁੰਦਾ ਕਿ ਕੋਈ ਇਹ ਪਰਿਵਾਰ ਲਾਅ ਅਬਾਈਡਿੰਗ ਹੈ, ਕਾਨੂੰਨ ਜਿਹੜਾ ਹੈ ਉਹਦੇ ਮੁਤਾਬਕ ਚੱਲਣਗੇ, ਜਥੇਦਾਰ ਸਾਹਿਬ ਸਰੈਂਡਰ ਕਰਨਗੇ, ਕਿਤੇ ਭੱਜੇ ਨਹੀਂ ਉਹ, ਕਿਤੇ ਇਹੋ ਜਿਹੀ ਨਹੀਂ, ਅਤੇ ਅਸੀਂ ਸਾਰੇ ਇਹ ਸੱਚਾਈ ਜਿਹੜੀ ਹੈ ਥੋੜ੍ਹੇ ਦਿਨਾਂ 'ਚ ਲੋਕਾਂ ਦੇ ਸਾਹਮਣੇ, ਸਰਕਾਰ ਦੇ ਸਾਹਮਣੇ ਆ ਜਾਏ। ਇਸ ਅਸਲ ਮਤਲਬ ਤਾਂ ਸਾਡਾ ਇਹ ਸੀ ਕਿ ਜਥੇਦਾਰ ਦਿਆਲ ਸਿੰਘ ਕੋਲਿਆਣੀ ਪਰਿਵਾਰ 'ਤੇ ਜੋ ਵਾਰ ਕੀਤਾ ਹੈ ਸਰਕਾਰ ਨੇ, ਉਹਦਾ ਮੇਨ ਮੁੱਦਾ ਹੈ। ਦੂਜਾ ਇਹ ਵੀ ਹੈ ਕਿ ਪੰਚਾਇਤੀ ਇਲੈਕਸ਼ਨ ਹੈ, ਅੱਗੇ ਤਾਂ ਸਾਰਾ ਸਰ ਦਿਆਲ ਸਿੰਘ ਹੋਰੀ ਸੰਭਾਲ ਲੈਂਦੇ ਸਨ ਇੱਥੇ, ਅਤੇ ਹੁਣ ਇਹਨਾਂ ਨੂੰ ਸਾਰਿਆਂ ਨੂੰ ਮੈਂ ਬੇਨਤੀ ਕਰਨ ਵਾਸਤੇ ਆਇਆ ਕਿ ਉਹ ਚੰਗੇ ਕੈਂਡੀਡੇਟ ਖੜ੍ਹੇ ਕਰੋ, ਅੱਗੇ ਵੀ ਮੈਂ ਵਧਾਈ ਵੀ ਇਹਨਾਂ ਨੂੰ ਦਿੰਦਾ ਕਿ ਜਿਹੜੇ ਸੰਮਤੀ ਦੇ ਇਲੈਕਸ਼ਨ ਸਨ ਉਹ ਇਹਨਾਂ ਨੇ ਮੇਰਾ ਖਿਆਲ ਹੈ ਕਿ 90% ਜਿੱਤੇ ਹਨ, ਹਾਂਜੀ, ਅਤੇ ਹੁਣ ਵੀ ਪੰਚਾਇਤ ਇਲੈਕਸ਼ਨ 'ਚ ਇਹ ਉਸੇ ਤਰ੍ਹਾਂ ਹੀ ਸਾਰੇ ਇਕੱਠੇ ਹੋ ਕੇ ਪਿੰਡਾਂ ਵਾਲੇ ਆਪ ਹੀ ਆਪਣਾ ਜਿਹੜਾ ਕੈਂਡੀਡੇਟ ਹੈ, ਸਾਰੇ ਅਕਾਲੀ ਪਾਰਟੀ ਦੇ ਜੋ ਨੁਮਾਇੰਦੇ ਹੈ ਉਹ ਆਪਣਾ ਮੈਂਬਰ ਅਤੇ ਸਰਪੰਚ ਜਿਹੜੇ ਉਹਨਾਂ ਨੂੰ ਜਿਹਨਾਂ ਨੂੰ ਸਾਰੇ ਸਮਝਣ ਠੀਕ। ਕਾਂਗਰਸ ਸਰਕਾਰ ਵੱਲੋਂ ਪਹਿਲਾਂ ਇਲੈਕਸ਼ਨ ਜ਼ਿਲ੍ਹਾ ਪਿਛਲੀ ਇਲੈਕਸ਼ਨਾਂ ਵਿੱਚ ਧੱਕੇਸ਼ਾਹੀ ਕੀਤੀ ਗਈ, ਕੀ ਲੱਗਦਾ ਵੀ ਚੋਣਾਂ ਦੇ ਵਿੱਚ ਵੀ ਦਖਲ ਅੰਦਾਜ਼ੀ ਦੇਣਗੇ? ਵੇਖੋ ਜੀ, ਗੱਲ ਹੈ ਇਹ ਸਰਕਾਰ ਹੀ
ਧੱਕੇਬਾਜ਼ੀ ਵਾਲੀ ਹੈ। ਇੱਕ ਉਹ ਜ਼ਿਲ੍ਹਾ ਪ੍ਰੀਸ਼ਦ ਦੇ ਇਲੈਕਸ਼ਨ ਇੱਕ ਵਿਖਾਵਾ ਸੀ ਅਤੇ ਇੱਥੇ ਵੀ ਬਹੁਤ ਧੱਕਾ ਕੀਤਾ, ਲੇਕਿਨ ਉਹ ਧੱਕੇ ਦੇ ਬਾਵਜੂਦ ਅਸੀਂ ਇਹ ਦੋਵੇਂ ਸੰਮਤੀਆਂ ਜਿੱਤੇ। ਇੱਥੇ ਧੱਕਾ ਤਾਂ ਬੇਤਾਸ਼ਾ ਕੀਤਾ, ਲੇਕਿਨ ਅਸੀਂ ਐਤਕੀ ਧੱਕਾ ਨਹੀਂ ਹੋਣ ਦੇਣਾਗੇ, ਉਹ ਤਾਂ ਸਾਰਾ ਬੰਦੋਬਸਤ ਕਰਾਂਗੇ। ਔਰ ਅਸੀਂ ਇਹ ਵੀ ਕਰਦੇ ਹਾਂ ਕਿ ਧੱਕੇ ਦਾ ਫਾਇਦਾ ਕੋਈ ਨਹੀਂ ਹੁੰਦਾ, ਕੀ ਫਾਇਦਾ ਪਹੁੰਚੂਗਾ। ਇਸ ਲਈ ਸਰਕਾਰ ਨੂੰ ਵੀ ਕਹਾਂਗੇ, ਅਫਸਰਾਂ ਨੂੰ ਵੀ ਕਹਾਂਗੇ, ਅਫਸਰ ਸਾਰੇ ਚੰਗੇ ਹੈ, ਕੋਈ ਕਿਸੇ ਨੂੰ ਮਾੜਾ ਨਹੀਂ ਆਖਦਾ। ਕਈ ਦਫ਼ਾ ਮਜ਼ਬੂਰੀਆਂ ਹੁੰਦੀਆਂ ਹੈ, ਹੁਣ ਕਈਆਂ ਨੂੰ ਇਸ ਕਰਕੇ ਜਾਂ ਇਸ ਤਰ੍ਹਾਂ ਦੇ ਐਕਸ਼ਨ ਵੀ ਲਏ ਵੀ ਅਫਸਰ ਕੋਈ ਜਿੱਤੇ ਕੋਈ ਹਾਰੇ, ਤੁਸੀਂ ਤਾਂ ਹੁਣ ਵੀ ਉਮੀਦਵਾਰਾਂ ਨੂੰ ਇਹ ਆਖਣਗੇ ਤੁਸੀਂ ਖੜ੍ਹੇ ਹੋ ਜਾਓ, ਜਿਤਾ ਤਾਂ ਅਸੀਂ ਆਪੇ ਦੇਣਾ। ਇਸ ਤਰ੍ਹਾਂ ਨਹੀਂ, ਕਰਤਾਰਪੁਰ ਦੇ ਲਾਂਘੇ ਨੂੰ ਲੈ ਕੇ